जस पंजाबी देख रहे सारे दर्शकों का जी आया नू मैं हाँ तुहाडे नाल हरकीरत सिंह आलूवालिया लैके हाजिर हाँ जी तुहाडा हरमन प्यारा शो अज का मुद्दा नॉर्थ अमेरिका दे विच वसदे सारे व्यूअर्स नू मेरी तरफों प्यार भरी सत श्री अकाल दोस्तों हाजिर हाँ रोजाना असीं तुहाडी खिदमत दे विच विचार वटांदरा करन दे लई उन्हां गंभीर विषयां दे उत्ते उन्हां मसलियां दे उत्ते जो कि इंटरनेशनल पद्धर दे अजिहे विषय बने हुए हैं जिन्हां दे उत्ते विचार करना बहुत जरूरी हो जाता है कि जद वह मामले गंभीर हो जाते हैं। जिक्र योग है कि असी कई अजिहे विषयां दे उत्ते गल कर चुके हैं तो कोशिश रहिंदी है कि उन्हां दे उत्ते तुसीं भी अपने विचार साढ़े नाल सांझे करो और जो कि तुसीं रोजाना करते भी हो सानूं कॉल करके। अज साडे होस्ट हरविंदर रियाड़ किसी रुझेव्या कारण शो नूं होस्ट नहीं कर पा रहे लेकिन अज जिहड़ी असी गल इस प्लेटफॉर्म दे उत्ते करांगे मुद्दे दे उत्ते करांगे वो विचार करना इस करके गंभीर बन जाता है कि जब असी सियासत की गल करते हैं जब असी किसी भी धार्मिक गतिविधियां की गल करते हैं उन्हां विषयां की गल करते हैं जो कि इंटरनेशनल प्लेटफॉर्म दे उत्ते जिन्हां ने एक डायलॉग बनाया होया और जब डायलॉग बनता है तो फिर कोशिश होंदी है साडी कि असी उस मुद्दे नूं तुहाडे सामने लैके आईए। सब तो पहला तो मैं अपने सारे व्यूअर्स का धन्यवाद करदा जो कि तुसी रोजाना कॉल करके अपने प्रतिक्रम अपने तर्क अपने सजैशनस अपने वैल्यूएबल फीडबैक सानू तुसी फोन करके देने हो और कोशिश हो जाती है फिर जस ब्रॉडकास्टिंग की टीम की कि उस खबर के उत्ते ऑथेंटिकेट करके उस खबर के उत्ते रिसर्च करके तुहाडे सामने असी उन्हां सारे पहलुओं नूं लैके आईए। अज जेकर मैं विषयां की गल करा तो इन्नी कु लिस्ट जिहड़ी है वड्डी बन जाती है कि वो लिस्ट जब असी देखते हैं कि इन्हां पॉइंट्स के उत्ते गल करन दी लोड़ है तो उस बारे गल नहीं हो पाती विशा किसी होर पासे तुर जाता लेकिन असी कोशिश करते हैं कि नॉक नॉक करिए और इस नॉक नॉक दे सदका जगाउण दी कोशिश करिए ताकि एक आवाज़ बन सके और वह आवाज़ जिहड़ी है बन के उन्हां गलियारां दे विच पहुँचे जिथे पैरोकारां दे कन्नां तक यह गल पहुँचनी और पहुँचाणी जिम्मेवारी साढ़े दोनों की बन जाती है। तुसीं साडे नाल गल रखदे हो ते किथे ना किथे यह जिहड़ी गल है उन्हां पैरोकारां दे कन्नां तक पहुँचदी है और जब तुसी अपने तर्क देंदे हो अपने सजैशन देंदे हो तो उन्होंने पता चल जाता है कि इंटरनेशनल पद्धर ते जिहड़े साडा सिख डायसपोरा है जिहड़ा साडा पंजाबी भाईचारा है वह सोच रहा है कुछ ना कुछ फिक्रमंद है। अज जिस विषय के उत्ते असी गल करना चाहवांगे वह विषय भी बहुत ज़्यादा गंभीर है। कहिंदे ने कि परिवार तद बहुत वधिया बनता जद उहदी नींव मजबूत होवे और जिहड़ा परिवार का वड्डा मैंबर है वो समझदार होवे इंटलैक्चुअल होवे और पूरे परिवार नू कट्ठा करके चल सके यूनाइट करके चल सके। अज लोड़ हैगी है अजिहे सियासतदाना दी अज लोड़ हैगी है अजिहे परिवार दे विच सीनियर मैंबर दी और जब सीनियर मैंबर दी गल करदे आ ना तां उन्हां तों कुछ आस सानू हुंदी है घर दे विच दुख आवे तां उहदा उहनां दे नाल असी अपने विचार सांझे करदे हां घर दे विच सुख होवे तां वी उहनां दे नाल असी अपने सुख दीआं गल्लां रखदे हां प्रगटावा करदे हां कि तुसी साडी गल नूं समझो और सानू सजैशन दो जिस तरीके नाल साडा परिवार है ना उह चल रहा होर मजबूत हो सके ताकि इह जिहड़ा परिवार दे विच मैसेज है इह दूजे परिवार नूं मैसेज आए देखो बाकमाल परिवार है लेकिन वह बाकमाल परिवार कद हुंदा है कि जद घर दा मैंबर मजबूत हुंदा अज लोड़ हैगी है इन्हां सारी गल्लां नूं अमली जामा पहनाउण दी जद असी सियासत दी गल करदे हां और सियासत केड़ी जद वह सियासत उन्हां गलियारे तों निकल के सामने आउंदी है जो कि सैक्टर 15 चंडीगढ़ दे आले दुआले है और वह सैक्टर 15 चंडीगढ़ दे आले दुआले जिहड़ी सियासत है सैक्टर 1-2 दे जिहड़े आले दुआले सियासत है वह एक गुंब बणिया होया वह गुंब कोई छोटा मोटा गुंब नहीं हैगा वह इस करके ऑल ओवर वर्ल्ड विच वसदे सिख जगत दे लई पंजाबी भाईचारे दे लई इन्ना जरूरी है कि उत्थों जिहड़ी सियासी हवा चलती है ना उत्थों जिहड़े तंज कसे जांदे हन तंजां दे जिहड़े तीर ने वह छड्डे जांदे हन सियासी तीर आरोप प्रत्यारोप
ਉਹ ਹੈਗਾ ਜੀ ਵਿਧਾਨ ਸਭਾ, ਯਾਨੀ ਕਿ ਪੰਜਾਬ ਦਾ ਉਹ ਪਵਿੱਤਰ ਸਥਾਨ ਜਿੱਥੋਂ ਦੀ ਅਸੀਂ ਪਵਿੱਤਰ ਕਹਿੰਦੇ ਹਾਂ, ਲੇਕਿਨ ਕੀ ਅੱਜ ਦੇ ਸਿਆਸਤਦਾਨ ਉਹਨੂੰ ਪਵਿੱਤਰ ਸਮਝਦੇ ਹਨ? ਉੱਥੋਂ ਜੋ ਫੈਸਲੇ ਨਿਕਲਦੇ ਹਨ ਕੀ ਉਹ ਵਾਕਈ ਹੀ ਪੰਜਾਬ ਦੀ ਰਾਜਨੀਤੀ ਦੇ ਲਈ ਮਜ਼ਬੂਤ ਹਨ, ਔਰ ਉਹਨਾਂ ਨੂੰ ਇੰਪਲੀਮੈਂਟ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ, ਵੱਡੇ ਸਵਾਲ ਬਣੇ ਹੋਏ ਨੇ। ਲੇਕਿਨ ਅੱਜ ਸਿਆਸਤਦਾਨ ਇੱਕ ਮਿੰਟ ਨਹੀਂ ਲਾਉਂਦਾ ਇੱਕ ਦੂਜੇ ਦੇ ਉੱਤੇ ਤੰਜ ਕੱਸਣ ਦੇ ਲਈ। ਪਰਿਵਾਰ ਦੇ ਵਿੱਚ ਇੱਕ ਸਿਆਣਾ ਮੈਂਬਰ ਚਾਹੀਦਾ ਜੋ ਸਮਝਾ ਸਕੇ ਕਿ ਐਵੇਂ ਨਹੀਂ, ਐਵੇਂ ਕਰੋ। ਔਰ ਉਹ ਪਰਿਵਾਰ ਜਿਹੜਾ ਨਾ ਪੰਜਾਬ ਦੇ ਵਸਨੀਕਾਂ ਦਾ ਪਰਿਵਾਰ ਹੈ, ਜੋ ਵਸਨੀਕਾਂ ਤੋਂ ਸ਼ੁਰੂ ਹੁੰਦਾ, ਜਿਹੜੇ ਵਸਨੀਕ ਪੰਜਾਬ ਦੇ ਵਿੱਚ ਇਹ ਚਾਹੁੰਦੇ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਭਵਿੱਖ ਹੈ ਨਾ ਉਹ ਸੁਨਹਿਰਾ ਹੋ ਸਕੇ, ਉਹ ਇਸ ਤਰੀਕੇ ਨਾਲ ਵਧੀਆ ਹੋ ਸਕੇ ਤਾਂ ਕਿ ਜਿਹੜੇ ਪੰਜਾਬ ਦੇ ਅਸਲੀ ਔਰ ਪੰਜਾਬ ਦੇ ਜਿਹੜੇ ਅਹਿਮ ਮੁੱਦੇ ਹਨ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਹੋ ਸਕੇ। ਅੱਜ ਮੈਨੂੰ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਇੱਕ ਵੀ ਮੀਡੀਆ ਹਾਊਸ ਨਾ ਤਾਂ ਰੋਜ਼ਗਾਰ ਨੂੰ ਲੈ ਕੇ ਕਿਸੇ ਸਿਆਸਤਦਾਨ ਨੂੰ ਘੇਰਦਾ, ਨਾ ਤਾਂ ਬਜ਼ੁਰਗਾਂ ਦੀ ਪੈਨਸ਼ਨ ਨੂੰ ਲੈ ਕੇ ਸਿਆਸਤਦਾਨਾਂ ਨੂੰ ਘੇਰਦਾ, ਨਾ ਤਾਂ ਸਿੱਖਿਆ ਨੂੰ ਲੈ ਕੇ ਕਿਸੇ ਸਿਆਸਤਦਾਨਾਂ ਨੂੰ ਘੇਰਦਾ। ਮਹਿੰਗਾਈ ਕਿਸ ਕਦਰ ਵੱਧ ਰਹੀ ਹੈ, ਕਿਸ ਰਫਤਾਰ ਦੇ ਨਾਲ ਵਧਦੀ ਜਾ ਰਹੀ ਹੈ, ਉਸ ਕਰਕੇ ਨਹੀਂ ਘੇਰਦਾ। ਉਸ ਤੋਂ ਬਾਅਦ ਜਿਹੜੇ ਮਸਲੇ ਹਨ ਪਿੰਡਾਂ ਦੇ, ਐਕਚੁਅਲ ਮਸਲੇ ਹਨ, ਉਹਨਾਂ ਨੂੰ ਲੈ ਕੇ ਕੋਈ ਵਿਚਾਰ ਨਹੀਂ ਹੋ ਰਿਹਾ, ਕਿਉਂਕਿ ਪਰਿਵਾਰ ਦਾ ਜਿਹੜਾ ਮੈਂਬਰ ਹੈ ਨਾ ਉਹ ਸਵਾਲ ਪੁੱਛ ਨਹੀਂ ਪਾ ਰਿਹਾ, ਕਿਉਂਕਿ ਉਹਨੂੰ ਕਿਸੇ ਹੋਰ ਮੁੱਦੇ ਦੇ ਵੱਲ ਭਟਕਾਇਆ ਜਾ ਰਿਹਾ, ਕਿਸੇ ਹੋਰ ਸਿਆਸਤ ਦੇ ਵੱਲ ਉਹਨੂੰ ਲਿਆਇਆ ਜਾ ਰਿਹਾ। ਲੇਕਿਨ ਕਹਿੰਦੇ ਆ ਨਾ, ਦੇਰ ਹੈ ਲੇਕਿਨ ਅੰਧੇਰ ਨਹੀਂ। ਹੋ ਸਕਦਾ, ਇਸ ਕਰਕੇ ਹੋ ਸਕਦਾ ਕਿ ਜਿਹੜੀ ਹੁਣ ਸਿਆਸੀ ਹਵਾ ਪੰਜਾਬ ਦੇ ਵਿੱਚ ਚੱਲ ਰਹੀ ਹੈ ਨਾ, ਜਿਹੜਾ ਹੁਣ ਬਿਗੁਲ ਵੱਜਿਆ ਪੰਜਾਬ ਦੇ ਵਿੱਚ, ਉਹ ਲਿਜਾ ਸਕਦਾ ਇਸ ਸਕਾਰਾਤਮਕ ਸੋਚ ਦੇ ਵੱਲ, ਤਾਂ ਕਿ ਗੱਲ ਹੋ ਸਕੇ ਉਹਨਾਂ ਮੁੱਦਿਆਂ ਦੇ ਉੱਤੇ। ਔਰ ਉਹ ਗੱਲ ਕੌਣ ਚੱਕੇਗਾ, ਉਹਨਾਂ ਗੱਲਾਂ ਦੇ ਉੱਤੇ ਵਿਚਾਰ ਕੌਣ ਕਰੇਗਾ, ਉਹਨਾਂ ਗੱਲਾਂ ਦੇ ਉੱਤੇ ਇੰਪਲੀਮੈਂਟੇਸ਼ਨ ਗਰਾਊਂਡ ਲੈਵਲ ਤੇ ਕੌਣ ਕਰਾਏਗਾ? ਉਹੀ ਪਰਿਵਾਰ ਦਾ ਮੈਂਬਰ ਜੋ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਕਹਿਣ ਦਾ ਭਾਵ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਬਿਗੁਲ ਵੱਜਿਆ ਉਹ ਬਿਗੁਲ ਵੱਜਿਆ ਪੰਚਾਇਤੀ ਚੋਣਾਂ ਦਾ। ਹੁਣ ਆਸ ਹੈ ਕਿ ਸਰਪੰਚ ਸਾਹਿਬ ਇਹਨਾਂ ਮੁੱਦਿਆਂ ਨੂੰ ਚੱਕਣਗੇ, ਸਰਪੰਚ ਸਾਹਿਬ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨਗੇ ਤਾਂ ਕਿ ਪਿੰਡ ਦਾ ਵਿਕਾਸ ਹੋ ਸਕੇ, ਜ਼ਮੀਨੀ ਪੱਧਰ ਤੋਂ ਹੇਠਲੀ ਜਿਹੜੀ ਰਾਜਨੀਤੀ ਹੈ ਉਹਦਾ ਘਾਣ ਨਾ ਹੋਵੇ, ਉਹ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਵਿਕਾਸ ਦੇ ਬਾਰੇ, ਰੋਜ਼ਗਾਰ ਦੇ ਬਾਰੇ, ਸਿੱਖਿਆ ਦੇ ਬਾਰੇ, ਬਜ਼ੁਰਗਾਂ ਨੂੰ ਪੈਨਸ਼ਨ ਦੇ ਬਾਰੇ, ਔਰ ਜਿਹੜੀ ਹੈਲਥ ਸੈਕਟਰ ਹੈ ਉਹਦੇ ਬਾਰੇ, ਕਿਸ ਤਰੀਕੇ ਨਾਲ ਟੈਕਸੇਸ਼ਨ ਪੋਲਿਸੀਜ਼ ਦੇ ਵਿੱਚ ਤਬਦੀਲੀਆਂ ਲਿਆਈ ਜਾਣ, ਕਿਹੜੇ ਕਿਹੜੇ ਅਮੈਂਡਮੈਂਟਸ ਦੀ ਲੋੜ ਹੈ, ਜਿਹੜੇ ਹੋਰ ਅਸਲੀ ਮੁੱਦੇ ਹਨ ਜੋ ਕਿ ਵਾਕਈ ਹੀ ਗਰਾਊਂਡ ਲੈਵਲ 'ਤੇ ਪੰਜਾਬ ਦੇ ਵਿੱਚ ਵਿਚਾਰਨ ਦੇ ਲਈ ਰੱਖਣੇ ਚਾਹੀਦੇ ਹਨ। ਕਾਬਲ ਗੌਰ ਹੈ ਕਿ ਅੱਜ ਤੱਕ ਇਹਨਾਂ ਦੇ ਉੱਤੇ ਕੋਈ ਵੀ ਵਿਚਾਰ ਨਹੀਂ ਹੋਇਆ, ਸਿਰਫ ਹੋਇਆ ਅਤੇ ਆਰੋਪ ਪ੍ਰਤਿਆਰੋਪ ਦੀ ਰਾਜਨੀਤੀ ਹੋਈ, ਔਰ ਸਿਰਫ ਪੰਜਾਬ ਦੇ ਲੋਕਾਂ ਦਾ ਘਾਣ ਹੋਇਆ, ਕਿਉਂਕਿ ਇਹ ਉਹੀ ਰਾਜਨੀਤੀ ਹੈ ਜੋ ਹੇਠਲੇ ਪੱਧਰ ਤੋਂ ਸ਼ੁਰੂ ਹੋ ਕੇ ਉਹਨਾਂ ਸੀਨੀਅਰ ਆਗੂਆਂ ਤੱਕ ਪਹੁੰਚਦੀ ਹੈ, ਔਰ ਉਸ ਤੋਂ ਬਾਅਦ ਸਭ ਕੁਝ ਗੁੰਝਲ ਹੋ ਜਾਂਦਾ। ਇਸ ਗੁੰਝਲ ਪੁਣੇ ਦੇ ਵਿੱਚ ਸਿਰਫ ਗੱਲ ਨਹੀਂ ਹੋ ਪਾਉਂਦੀ, ਕਿਉਂਕਿ ਅਸਲੀ ਮੁੱਦੇ ਹਨ ਪੰਜਾਬ ਦੇ। ਲੇਕਿਨ ਹੁਣ ਉਮੀਦਾਂ ਹਨ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਹੈ ਬਿਗੁਲ ਵੱਜਿਆ, 19 ਸਪਟੰਬਰ ਨੂੰ ਜਿਹੜੀ ਚੋਣਾਂ ਹੋਣਗੀਆਂ ਪੰਚਾਇਤੀ ਚੋਣਾਂ, ਪਹਿਲੇ ਮੈਂ ਦਰਸ਼ਕਾਂ ਨੂੰ ਦੱਸਦਾ ਕਿ 22 ਪੰਚਾਇਤਾਂ ਦੇ ਵਿੱਚ ਚੋਣਾਂ ਹੋਣੀ ਹੈ, 144 ਜਿਹੜੇ ਨੇ ਬਲਾਕ ਸਮਿਤੀਆਂ ਹਨ ਅਤੇ 13,400 ਜਿਹੜੇ ਜ਼ਿਲ੍ਹਾ ਪਰਿਸ਼ਦ ਹਨ। ਇਹ ਉਹੀ ਰਾਜਨੀਤੀ ਕਹਿ ਲਈਏ ਆਪਾਂ, ਇਹ ਉਹੀ ਘਰ ਹੈ, ਇਹ ਉਹ ਮੌਕਾ ਹੈ ਹੁਣ ਉਹਨਾਂ ਸਰਪੰਚ ਦੇ ਲਈ ਕਿ ਇਹ ਉਹਨਾਂ ਗੱਲਾਂ ਦੇ ਉੱਤੇ ਵਿਚਾਰ ਕਰ ਸਕਣ, ਆਰੋਪ ਪ੍ਰਤਿਆਰੋਪ ਦੀ ਰਾਜਨੀਤੀ ਤੋਂ ਹਟ ਕੇ ਸਰਪੰਚ ਆਪਣੇ ਪਿੰਡ ਦੇ ਵਿਕਾਸ ਦੇ ਲਈ, ਸਰਪੰਚ ਆਪਣੇ ਪਿੰਡ ਦੇ ਵਿੱਚ ਵੱਸਦੇ ਉਹਨਾਂ ਘਰਾਂ ਦੇ ਵਿੱਚ ਦੁੱਖ ਤਕਲੀਫ ਨੂੰ, ਉਸ ਕਿਸਾਨ ਨੂੰ ਕਿਸ ਤਰੀਕੇ ਨਾਲ ਉਹਨੇ ਮੁਹੱਈਆ ਕਰਾਉਣੀ ਉਹ ਸਾਰੀ ਫੈਸਿਲਿਟੀਜ਼, ਕਿਸ ਤਰੀਕੇ ਨਾਲ ਆਪਣੇ ਪਿੰਡ ਦੀ ਸੱਥ ਦੇ ਵਿੱਚ ਬੈਠੇ ਬਜ਼ੁਰਗਾਂ ਨੂੰ ਇਹ ਦੱਸਣਾ ਕਿ ਹਾਂ ਤੁਸੀਂ ਘਬਰਾਉਣਾ, ਜਿਹੜੀ ਅੱਜ ਗੱਲ ਤੁਸੀਂ ਸੱਥ ਦੇ ਵਿੱਚ ਬਹਿ ਕੇ ਕਰ ਰਹੇ ਹੋ ਇਹ ਪਿੰਡ ਦੇ ਵਿੱਚ ਮੈਂ ਡੈਫੀਨੇਟਲੀ ਕਰਵਾਵਾਂਗਾ। ਅੱਜ ਕਿਸ ਤਰੀਕੇ ਨਾਲ ਲੋੜ ਹੈ ਕਿ ਘਰ ਦੇ ਵਿੱਚ ਅਗਰ ਬੱਚਾ ਚਿੱਟੇ ਦਾ ਸ਼ਿਕਾਰ ਹੈ ਅਤੇ ਉਹਦੇ ਹੱਥ ਦੇ ਵਿੱਚ ਚਿੱਟਾ ਨਾ ਹੋਵੇ, ਉਹਦੇ ਹੱਥ ਦੇ ਵਿੱਚ ਕਲਮ ਹੋਵੇ, ਕਰ ਸਕਦਾ ਉਹ ਸਰਪੰਚ ਕਰ ਸਕਦਾ, ਔਰ ਨੌਕ ਨੌਕ ਕਰ ਸਕਦਾ ਜਾ ਕੇ MLA ਨੂੰ।
ਕਿ ਐਮਐਲਏ ਸਾਹਿਬ ਵੋਟਾਂ ਲੈ ਲਈਆਂ ਮੇਰੇ ਪਿੰਡ ਤੋਂ, ਕੰਮ ਨਹੀਂ ਹੋਇਆ। ਕਿ ਅਜਿਹੇ ਸਰਪੰਚਾਂ ਦੀ ਲੋੜ ਹੈ ਆਉਣ ਵਾਲੇ ਸਮੇਂ ਦੇ ਵਿੱਚ, ਇਸੇ ਉੱਤੇ ਕਰਾਂਗੇ ਅੱਜ ਵਿਚਾਰ ਵਟਾਂਦਰਾ ਇਸ ਬ੍ਰੇਕ ਤੋਂ ਉਸ ਪਾਰ।